ਨੀ ਜ਼ਿਮੀਦਾਰ ਬੱਲੀਏ ਤੂੰ ਸਿੱਟਰ ਦੇ ਪਿੱਛੇ ਹਲ ਪਾ ਦੀਏ ਝਾੜ ਫਸਲਾਂ ਦੇ ਮਾਰਦੇ ਉਡਾਰੀਆਂ ਬਹੁਤੇ ਕੰਬਲੇ ਪਰਦੇ ਥੱਲੇ ਲਾ ਦੀਏ ਉਹ ਫਿੱਟ ਜੱਟ ਜਿਵੇਂ ਟੈਗਰ ਸ਼ਰੋਫ ਅਰਨੋਲਡ ਦਾ ਫੈਨ ਮੁੰਡਾ ਮਾਰਦਾ ਏ ਜਿਮਨੀ ਗੱਡੀ ਮਜ਼ਰਾਤੀ ਉੱਤੋਂ ਸ਼ਾਈਨ ਕਰੇ ਰਿਮ ਜੋੜਾ ਫੋੜ ਤੇ ਰਖਾਇਆ ਇੱਕ ਵੂਫਰਾਂ ਦਾ ਜਾਵੇ ਇੰਟੀਆਂ ਨੂੰ ਘੂਰਦਾ ਅਸੀਂ ਹੁੰਨਿਆਂ ਨੀ ਜ਼ਿਮੀਦਾਰ ਬੱਲੀਏ ਤੂੰ ਸਿੱਟਰ ਦੇ ਪਿੱਛੇ ਹਲ ਪਾ ਦੀਏ ਝਾੜ ਫਸਲਾਂ ਦੇ ਮਾਰਦੇ ਉਡਾਰੀਆਂ ਬਹੁਤੇ ਕੰਬਲੇ ਪਰਦੇ ਥੱਲੇ ਲਾ ਦੀਏ ਉਹ ਫਿੱਟ ਜੱਟ ਜਿਵੇਂ ਟੈਗਰ ਸ਼ਰੋਫ ਨੀ ਦੱਸ ਦੇ ਤੂੰ ਨਾਮ ਮੈਨੂੰ ਇੱਕ ਇੱਕ ਦੇ ਕੱਲੀ ਕੱਲੀ ਹਿੱਕ ਦੇ ਫਿਰ ਦੋ ਦੋ ਮਾਰੂੰਗਾ ਦੱਸ ਦੇ ਤੂੰ ਇੱਕ ਇੱਕ ਦੇ ਕੱਲੀ ਹਿੱਕ ਦੇ ਫਿਰ ਦੋ ਦੋ ਮਾਰੂੰਗਾ ਉਹ ਬਾਹਰੋਂ ਮੁੜਦੀ ਉਹ ਨਾ ਜੀ ਭਰਤੀ ਕਰੋ ਮੇਰਾ ਜੀ ਇਲਾਜ ਤੁਸੀਂ ਸ਼ਰਤੀ ਕਰੋ ਹੁੰਦੀਆਂ ਤਾਂ ਠੀਕ ਆ ਤਿਆਰ ਜੀ ਦਵਾਈ ਨਹੀਂ ਤਾਂ ਤਿਆਰ ਮੇਰੀ ਅਰਥੀ ਕਰੋ ਭਾਵੇਂ ਸ਼ਿਫਟਾ ਬੱਲੀਏ ਲਾਉਨੇ ਆ ਭਾਵੇਂ ਪੌਂਡ ਕੱਟ ਕਮਾਉਨੇ ਆ ਆਓ ਗੱਲੀ ਬਾਤੀ ਠੇਕ ਨਹੀਂ ਬਣਦੇ ਦਿਲ ਤੋਂ ਬੱਲੀਏ ਚਾਉਨੇ ਆ ਭਾਵੇਂ ਪਰ 56 ਕੁੱਲ ਕਿੱਲੇ 57 ਟੰਕ ਸੜਕਾਂ ਤੇ ਆਥੇ ਹੁੰਦੇ ਆ